ਹੈਗਾ 1,25,000 ਰੁਪਏ ਦਾ ਹੋ ਚੁੱਕਿਆ ਹੈ। ਮੈਂ ਗੱਡੀ ਦੇ ਦਾਂਗਾ ਸਿਰਫ 1,00,000 ਰੁਪਏ ਦੀ। 1,00,000 ਰੁਪਏ ਦੇ ਵਿੱਚ ਸੈਂਟਰੋ ਗੱਡੀ, ਠੰਡ ਦਾ ਟਾਈਮ ਆ, ਮੋਟਰ ਮੋਟਰਸਾਈਕਲ ਚੱਲਣੇ ਨੇ। ਤੁਹਾਡੀ ਕਿਹਨ ਵਾਲੀ ਹੈ ਇਹ ਗੱਡੀ? ਦੇ ਦਾਂਗਾ ਸਿਰਫ ਔਰ ਸਿਰਫ 2,70,000 ਰੁਪਏ ਦੀ। ਯੈਸ ਨੋ, 2,70,000 ਰੁਪਏ ਦੀ। ਸੋ ਦੱਸ ਦਿਓ ਡੀਲ। ਇਹ ਬਿਲਕੁਲ ਤੁਹਾਨੂੰ ਅੱਜ ਲਾਸ ਦੇ ਦਾਂਗਾ ਗੱਡੀ 4,20,000 ਰੁਪਏ ਦੀ। 4,20,000 ਰੁਪਏ। ਸਤਿ ਸ਼੍ਰੀ ਅਕਾਲ ਦੋਸਤੋ, PV13 ਪ੍ਰੋਡਕਸ਼ਨ ਚੈਨਲ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਪਿੰਡ ਤੋਂ 120 ਕਿਲੋਮੀਟਰ ਚੱਲ ਕੇ ਸ਼ਹਿਰ ਮੋਹਾਲੀ ਜਾ ਕੇ ਜੀ ਖਰੜ ਦੇ ਕੋਲ। ਬਿਲਕੁਲ ਜੀ, ਆਉਣ ਦਾ ਇੱਕ ਰੀਜ਼ਨ ਹੈ, ਔਫਰ ਹੈ, ਧਮਾਕਾ, ਸਭ ਕੁਛ ਇਸ ਵੀਡੀਓ ਦੇ ਵਿੱਚੋਂ ਮਿਲੂਗਾ। ਸਰਪ੍ਰਾਈਜ਼ ਹੈ ਜੀ, ਸਭ ਤੋਂ ਪਹਿਲੀ ਗੱਡੀ ਕਹਿੰਦੇ ਵੀ ਮਹਿੰਦਰਾ ਥਾਰ ਸਭ ਤੋਂ ਵਧੀਆ ਥਾਰ ਹੈ। ਇਸ ਗੱਡੀ ਤੋਂ ਸ਼ੁਰੂਆਤ ਕਰੂੰਗਾ, ਉਸ ਤੋਂ ਪਹਿਲਾਂ ਓਨਰ ਨਾਲ ਮਿਲਾਉਂਦਾ, ਇੱਕ ਵਾਰੀ ਆਪਣਾ ਐਡਰੈਸ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ। ਮੇਰਾ ਨਾਮ ਅੰਸ਼ ਸ਼ਰਮਾ ਹੈ, SU ਨੰਬਰ 3-4 ਗ੍ਰੀਨ ਇੰਕਲੇਵ, ਮੇਨ ਚੰਡੀਗੜ੍ਹ ਖਰੜਾ ਹਾਈਵੇ 'ਤੇ ਮੇਰਾ ਸ਼ੋਰੂਮ ਹੈ। ਠੀਕ ਹੈ ਜੀ, ਮੇਰਾ ਮੋਬਾਈਲ ਨੰਬਰ ਹੈ 7814988967। ਸੋ ਦੋਸਤੋ, ਇਹਨਾਂ ਦਾ ਸਕਰੀਨ 'ਤੇ ਤੁਹਾਨੂੰ ਕੰਟੈਕਟ ਨੰਬਰ ਸ਼ੋ ਹੋਊਗਾ। ਜਿਹੜੀ ਜਿਹੜੀ ਗੱਡੀ ਜਿਵੇਂ ਜਿਵੇਂ ਪਸੰਦ ਆ ਰਹੀ ਹੈ ਨਾ, ਸਕਰੀਨਸ਼ੋਟ ਮਾਰ ਲਿਓ, ਠੀਕ ਹੈ, ਉਦੋਂ ਬਾਅਦ ਕਰ ਲਿਓ ਕੰਟੈਕਟ। ਉਸ ਤੋਂ ਬਾਅਦ ਕਹਿ ਦਿਓ ਵੀਰੇ PV13 ਪ੍ਰੋਡਕਸ਼ਨ ਦੇ ਵੀਡੀਓ ਦੇਖੀ ਦੀ, ਡਿਸਕਾਊਂਟ ਤਾਂ ਤੁਹਾਨੂੰ ਇੰਨਾ ਕੁ ਵਧੀਆ ਮਿਲ ਜੂਗਾ ਨਾ, ਮਤਲਬ ਸੋਚ ਤੋਂ ਹੀ ਬਾਹਰ ਵਾਲਾ ਕੰਮ ਹੈ। ਸੋ ਕਰੀ ਸਟਾਰਟ। ਬਿਲਕੁਲ ਜੀ, ਕਰੋ। ਸਭ ਤੋਂ ਕਹਿੰਦੇ ਵੀ ਸਭ ਤੋਂ ਪਿਆਰੀ ਗੱਡੀ ਮਹਿੰਦਰਾ ਥਾਰ, ਮੇਰੀ ਬਹੁਤ ਫੇਵਰੇਟ ਗੱਡੀ ਹੈ। ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਇਹਦੀ ਡਿਟੇਲ ਦੱਸ ਦਿਓ ਜੀ, ਅਤੇ ਰੇਟ ਪ੍ਰਾਈਜ਼ ਇਹ ਦੱਸ ਦਿਓ ਕਿ ਲੋਕ ਨੱਚਣ 'ਤੇ ਮਜ਼ਬੂਰ ਹੋ। ਇਹ 2018 ਮਾਡਲ ਹੈਗੀ, ਇਹ ਚੱਲੀ ਸਿਰਫ 50,000 ਹੈ ਗੱਡੀ, 4x4 ਹੈ, ਸਾਰੀ ਓਰੀਜਨਲ, ਬਿਲਕੁ�ਲ ਨਵੀਂ ਕਾਰ ਹੈ। ਓਨਰ ਕਿੰਨੀ ਜੀ? ਇਹ ਓਨਰ ਫਸਟ ਹੈ ਜੀ, ਫਸਟ ਓਨਰ ਗੱਡੀ ਹੈ। ਇੱਕ ਹੋਰ ਵੀਡੀਓ ਜਦ ਦੇਣਾ, ਅੱਜ ਕੱਲ੍ਹ ਆਪਣੇ ਕੋਲ ਮੈਕਸੀਮਮ ਗੱਡੀਆਂ ਸਾਰੀਆਂ ਫਸਟ ਓਨਰ। ਬਿਲਕੁਲ ਜੀ, ਬਹੁਤ ਘੱਟ ਚੱਲੀਆਂ ਹੋਣੀਆਂ ਹੁਣ, ਬਿਲਕੁਲ ਘੱਟ ਚੱਲੀ ਗੱਡੀਆਂ ਦੇਵਾਂਗੇ, ਅਤੇ ਸਾਫ਼ ਸੁਥਰੀ ਗੱਡੀਆਂ ਦੇਵਾਂਗੇ। ਸਾਡੀ ਇੱਦਾਂ ਹੈ ਕਿ ਕੋਈ ਗੱਡੀ ਐਕਸੀਡੈਂਟਲ ਨਹੀਂ ਹੋਈ, ਕੋਈ ਇੰਜਨ 'ਚ ਦਿੱਕਤ ਨਹੀਂ ਹੋਈ, ਉਸ ਚੀਜ਼ ਸਾਡੀ ਗਰੰਟੀ ਰਹਿੰਦੀ ਹੈ। ਗਰੰਟੀ ਲੋਕ ਚੱਕੋ ਜੀ, ਗਰੰਟੀ ਨਾਲ ਦੇਣ ਲੱਗਿਆ ਗੱਡੀ, ਚਾਹੇ ਚੈੱਕ ਕਰਵਾ ਸਕਦਾ ਬੰਦਾ, ਕਿਤੇ ਵੀ ਚੈੱਕ ਕਰਵਾਓ, ਚੈੱਕ ਕਰਵਾਉਣ ਤੋਂ ਬਾਅਦ ਪੈਸੇ ਦੇ ਦਿਓ, ਮੈਨੂੰ ਕੋਈ ਦਿੱਕਤ ਨਹੀਂ ਹੈ, ਕੋਈ ਦਿੱਕਤ ਨਹੀਂ ਹੈ। ਪੇਪਰ ਵਰਕ ਦੀ ਸਾਰਾ ਕੁਝ, ਪੂਰੀ ਜ਼ਿੰਮੇਵਾਰੀ ਹੈ। ਤੁਸੀਂ ਸਤਿਗੁਰੂ ਕਾਰ ਡੀਲਰ ਸਾਡਾ, ਤੁਸੀਂ ਆਨਲਾਈਨ ਵੀ ਪਾ ਕੇ ਦੇਖ ਸਕਦੇ ਹੋ, ਕਿਤੇ ਵੀ ਪਾ ਕੇ ਦੇਖੋ, ਕੋਈ ਦਿੱਕਤ ਨਹੀਂ ਹੈਗੀ। ਸਾਡਾ ਬਿਲਕੁਲ ਟਾਈਟਲ ਕਲੀਅਰ, ਤੁਹਾਨੂੰ ਕਲੀਨ ਡੀਲ ਮਿਲੇਗੀ। ਡੀਲ ਦੱਸ ਦਿਓ ਜੀ ਪਿਆਰੀ ਜੀ, ਕਿਉਂਕਿ ਗੱਡੀ ਬਹੁਤ ਸੋਹਣੀ ਹੈ, ਬਲੈਕ ਕਲਰ ਦੀ। ਇਹ ਥਾਰ ਤੁਹਾਨੂੰ ਅੱਜ ਦੇ ਦੀ ਜਾਏਗੀ ਸਿਰਫ ਔਰ ਸਿਰਫ 8,00,000 ਰੁਪਏ ਦੀ। 8,00,000 ਰੁਪਏ ਦੇ? ਬਿਲਕੁਲ 8,00,000 ਰੁਪਏ। ਨੈਗੋਸ਼ੀਏਬਲ ਪ੍ਰਾਈਸ ਹੈ? ਬਿਲਕੁਲ, ਲਾਸਟ ਪ੍ਰਾਈਸ ਸਾਨੂੰ 8,00,000 ਰੁਪਏ ਦੇ ਦਾਂਗਾ ਗੱਡੀ ਅੱਜ। ਯੈਸ ਐਂਡ ਨੋ? ਯੈਸ ਐਂਡ ਨੋ। ਮਤਲਬ ਕੋਈ ਬੰਦਾ ਸਾਡੀ ਵੀਡੀਓ ਦੇਖ ਕੇ ਆ ਰਿਹਾਗਾ, ਮਾੜਾ ਮਾਣ ਤਾਂ ਪਤਾ ਕੀ ਹੈ, ਡਿਮਾਂਡ ਤੇਰੀ 8,65,000 ਰੁਪਏ ਹੈ। ਤੁਹਾਨੂੰ ਬਿਲਕੁਲ ਲਾਸਟ ਆਪਣੇ ਭਰਾਵਾਂ, ਮੇਰੇ ਭਰਾ ਆਏ ਆ 120 ਕਿਲੋਮੀਟਰ ਚੱਲ ਕੇ, ਉਹਨਾਂ ਨੂੰ ਸਿਰਫ 8,00,000 ਰੁਪਏ ਦੀ। ਲਓ ਜੀ, ਮਹਿੰਦਰਾ ਥਾਰ ਗੱਡੀ 8,00,000 ਰੁਪਏ, ਬਲੈਕ ਕਲਰ ਦੀ, ਫਸਟ ਓਨਰ, ਚੱਲੀ 50,000 ਰੁਪਏ ਹੈ ਜੀ। ਸਾਰੀ ਗੱਡੀ ਰਿਜਨਲ, ਸਾਰੀ ਗੱਡੀ ਜਨਰਲ, ਫਸਟ ਓਨਰ ਹੈ ਜੀ। ਸੋ ਚੱਲਦੀ ਗੱਡੀਆਂ ਦਾ ਸਟੋਕ ਆਪਣੇ ਕੋਲ 100 ਅਰਾਊਂਡ ਗੱਡੀਆਂ ਹੈਗੀਆਂ ਨੇ, ਇੱਥੇ ਸਟੋਕ ਥੋੜ੍ਹਾ ਘੱਟ ਹੈ। ਆਪਣੇ ਕੋਲ ਅਰਾਊਂਡ 40-41 ਗੱਡੀਆਂ ਹੈਗੀਆਂ ਨੇ ਜੀ। 40 ਕਾਰਾਂ ਅਵੇਲੇਬਲ ਨੇ ਇਸ ਟਾਈਮ, 40 ਕਾਰਾਂ ਅਵੇਲੇਬਲ ਨੇ, 40 ਕਾਰਾਂ। ਜੇ ਕਵਰ ਨਾ ਹੋਈ ਸੈਕਿੰਡ ਪਾਰਟ ਬਣਾ ਦੂੰਗਾ। ਇਸ ਤੋਂ ਬਾਅਦ ਆਪਾਂ ਗੱਡੀ ਗੱਡੀ ਸੈਂਟਰੋ ਕਵਰ ਕਰੀਏ ਜੀ। ਹਾਂ, ਸੈਂਟਰੋ ਕਰ ਲਓ ਜੀ। ਹਾਂ ਜੀ, HR 49A ਨੰਬਰ, ਜਿਵੇਂ ਜੀ HR ਨੰਬਰ ਹੁੰਦੀ ਹੈ, ਇਹਦੀ NOC ਮੈਂ ਦੇ ਦਾਂਗਾ ਤੁਹਾਨੂੰ। ਠੀਕ ਹੈ ਜੀ, ਜਿੱਥੇ ਦੀ ਵੀ NOC ਕਹੋਗੇ, ਪੰਜਾਬ 'ਚ ਜਿਹੜੇ ਵੀ ਸ਼ਹਿਰ ਦੀ ਕਹੋਗੇ, ਉੱਥੇ ਦੀ NOC ਤੁਹਾਨੂੰ ਮਿਲ ਜਾਏਗੀ। ਮਿਲ ਜੂਗੀ ਜੀ। ਸੋ ਦੱਸ ਦੀ ਡਿਟੇਲ ਸਾਰੀ ਪਹਿਲਾਂ ਤਾਂ ਕੰਪਲੀਟਲੀ। ਇਹ 2007 ਮਾਡਲ ਹੈ, ਇਹਦੇ ਟਾਇਰ ਬਹੁਤ ਵਧੀਆ ਨੇ, ਫਸਟ ਓਨਰ ਹੈ, ਬਹੁਤ ਵਧੀਆ ਡਰਾਈਵਰੀ ਗੱਡੀ ਹੈਗੀ ਹੈ, ਅਤੇ ਜਿਹੜੇ ਰੇਟ ਬਿਲਕੁਲ ਅੱਜ ਵਧੀਆ, ਜਿਹੜੇ ਆਪਣੇ ਭਰਾ ਸਕੂਟਰ ਮੋਟਰਸਾਈਕਲ ਚੱਲਦੇ ਉਹਨਾਂ ਨੂੰ ਵਧੀਆ ਅੱਜ ਗੱਡੀ 'ਤੇ ਭੇਜ ਦਾਂਗੇ। ਦੱਸ ਦਿਓ ਜੀ ਇਹ ਰੇਟ, ਜਿਹੜੇ ਮੋਟਰਸਾਈਕਲ ਨਵਾਂ ਲੈਣ ਜਾ ਰਹੇ ਨਾ, ਰੁਕ ਜਾਣਾ। ਅੱਜ ਜਿਹੜਾ ਅੱਜ ਦਿਨ 'ਚ ਐਕਟੀਵਾ ਜਿਹੜਾ ਹੈਗਾ 1,25,000 ਰੁਪਏ ਦਾ ਹੋ ਚੁੱਕਿਆ ਹੈ। ਮੈਂ ਗੱਡੀ ਦੇ ਦਾਂਗਾ ਸਿਰਫ 1,00,000 ਰੁਪਏ ਦੀ। 1,00,000 ਰੁਪਏ ਦੇ ਵਿੱਚ ਸੈਂਟਰੋ ਗੱਡੀ, ਠੰਡ ਦਾ ਟਾਈਮ ਆ, ਮੋਟਰ ਮੋਟਰਸਾਈਕਲ ਚੱਲਣੇ ਨੇ, ਗੱਡੀ ਲੈ ਜਾਓ 1,00,000 ਰੁਪਏ ਦੀ। ਬਿਲਕੁਲ ਜੀ। ਗੱਡੀ ਦੀ ਕੰਡੀਸ਼ਨ ਓਵਰਆਲ ਜੇ ਆਪਾਂ ਵੈਸੇ ਗੱਲ ਕਰੀਏ, ਗੱਡੀ ਦੀ ਗਰੰਟੀ ਹੈ ਜੀ, ਫੁੱਲ ਗਰੰਟੀ ਹੈ। ਹਾਂ, ਫੁੱਲ ਗਰੰਟੀ ਹੈ ਜੀ। ਓਕੇ ਜੀ, ਲਓ ਜੀ 1,00,000 ਰੁਪਏ ਦੇ ਵਿੱਚ ਸੈਂਟਰੋ ਗੱਡੀ। ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਮਾਰੂਤੀ ਸੁਜ਼ੂਕੀ ਸਲੈਰੀਓ। ਦੱਸ ਦਿਓ ਜੀ ਇਹਦੀ ਡਿਟੇਲ ਆਪਾਂ ਨੂੰ। ਇਹ ਸਲੈਰੀਓ ਹੈਗੀ 2015 ਮਾਡਲ VXI, ਇਹ ਬਿਲਕੁਲ ਨਵੇਂ ਵਰਗੀ ਕਾਰ ਹੈ, ਸਾਰੀ ਓਰੀਜਨਲ ਹੈ, ਫਸਟ ਓਨਰ ਹੈ, ਬਹੁਤ ਵਧੀਆ ਕੰਡੀਸ਼ਨ 'ਚ ਕਾਰ ਹੈਗੀ ਹੈ। ਕਿਲੋਮੀਟਰ ਕਿੰਨੇ ਚੱਲੀ ਹੋਈ? ਇਹ 70,000 ਚੱਲੀ ਹੋਈ ਹੈ ਜੀ। 70,000 ਚੱਲੀ ਹੋਈ, ਫਸਟ ਓਨਰ, ਸਾਰੀ ਓਰੀਜਨਲ, ਰੰਗ ਪਿੰਡ ਸਾਰਾ ਨਾਲ ਦਾ, ਸਾਰਾ ਨਾਲ ਦਾ ਸ਼ੀਸ਼ੇ ਨਾਲ ਦੇ ਨੇ। ਜੇ ਆਪਾਂ ਟਾਇਰ ਦੀ ਵੀ ਕੰਡੀਸ਼ਨ ਦੀ ਗੱਲ ਕਰੀਏ, ਬਹੁਤ ਵਧੀਆ ਟਾਇਰ ਨੇ, ਚੌਂਕੜ ਦਾ ਚੌਂਕੜ 80% ਪਿਆ। ਬਿਲਕੁਲ। ਸੋ ਦੱਸ ਦੂਜੀ ਡੀਲ ਕੀ ਹੋਣ ਵਾਲੀ ਹੈ ਜੀ? ਇਹਦੀ ਬਿਲਕੁਲ ਲਾਸਟ ਡੀਲ ਜਿਹੜਾ ਤੁਹਾਨੂੰ ਅੱਜ ਦੇਣ ਵਾਲਾ ਰੇਟ ਹੈਗਾ, ਗੱਡੀ ਦੇ ਦਾਂਗਾ 3,15,000 ਰੁਪਏ ਦੀ। 3,15,000 ਦੀ 15 ਮਾਡਲ ਸਲੈਰੀਓ, 2015 ਮਾਡਲ, 3,15,000 ਸਲੈਰੀਓ ਗੱਡੀ, ਜੈਨੂਅਲ ਜੀ ਗੱਡੀ ਹੈ, ਦੱਸ ਦੇਣਾ ਚਾਹੁੰਦਾ। ਰੇਟ ਪ੍ਰਾਈਜ਼ ਇਹਦਾ ਕੁਛ ਵੀ ਨਹੀਂ, ਹਲੇ ਸਟਾਰਟਿੰਗ ਹੋਈ ਹੈ ਵੀਡੀਓ ਦੀ। ਅੱਗੇ ਸਟਾਕ ਦਿਖਾ ਦਿਓ ਜੀ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ, ਕਿੰਨਾ ਲੰਮਾ ਹੋਣ ਵਾਲਾ ਹੈਗਾ ਵੀਡੀਓ ਦੇ ਨਾਲ, ਬਣੇ ਰਹੋ। ਜਿਵੇਂ ਜਿਵੇਂ ਪਸੰਦ ਆ ਰਹੀ ਹੈ ਸਕਰੀਨਸ਼ੋਟ ਕਰ ਲਿਓ, ਚਾਹੇ 4-5 ਦਾ ਇਕੱਠਾ ਕਰ ਲਿਓ, ਇਕੱਠਾ ਪੁੱਛ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਸ ਤੋਂ ਬਾਅਦ ਆਪਣੇ ਕੋਲ ਕੀ ਟੋਇਟਾ ਦੀ ਅਟੋਸ, ਜੋ ਕਿ ਮਾਰਕੀਟ ਹੈ ਗੱਡੀ ਦੀ। ਬਿਲਕੁਲ ਜੀ, ਹੱਦੋਂ ਵੱਧ ਮਾਰਕੀਟ ਹੈ, ਐਵਰੇਜ ਵਾਲੇ ਪੱਖੋਂ ਵੀ, ਸਪੇਅਰ ਪਾਰਟ, ਮਤਲਬ ਸਾਰਾ ਕੁਝ ਓਕੇ ਗੱਡੀ ਦਾ। ਇਹ 2011 ਮਾਡਲ ਹੈ, HP ਨੰਬਰ ਹੈ, ਇਹਦੀ ਵੀ NOC ਆਪਾਂ ਜਿੱਥੇ ਦੀ ਤੁਸੀਂ ਕਹੋਗੇ, ਤੁਹਾਡੀ ਆਪਣੇ
ਕੁੜੀਆਂ ਨੂੰ ਕਹਿੰਦੇ ਫੇਵਰਟ ਕਲਰ ਹੈ ਕਹਿ ਸਕਦੇ ਹਾਂ ਜੀ ਕਹਿ ਸਕਦੇ ਹਾਂ ਹਾਂਜੀ ਸੋ ਡੀਲ ਦੱਸ ਦੇਈ ਕੀ ਹੋਣ ਵਾਲੀ ਹੈ ਇੱਕ ਗੱਡੀ ਦੇ ਦਾਂਗਾ ਸਿਰਫ ਔਰ ਸਿਰਫ 270,000 ਰੁਪਏ ਦੀ ਯੈਸ ਨੋ 270,000 ਰੁਪਏ ਦੀ 11 ਮਾਡਲ ਲੀਵਾ ਇਹਦੀ ਜਿਹੜੀ ਖਰਚਾ ਹੈਗਾ ਉਹ ਸਕੂਟਰ ਤੋਂ ਵੀ ਘੱਟ ਹੈ ਇਹਦੀ ਐਵਰੇਜ 25,000 ਹੈ ਲੋਕਲ ਹਾਂ ਐਵਰੇਜ ਇਹ ਗੱਡੀ ਦੀ ਬਹੁਤ ਮਤਲਬ ਇੱਕ ਗੱਡੀ ਦੀ ਹੈਗੀ ਹੈ ਵੈਲਿਊ ਵੀ ਕਾਫੀ ਬਹੁਤ ਵੈਲਿਊ ਹੈ ਉਦੋਂ ਵੱਧ ਅਤੇ ਮਾਰਕੀਟ ਅਤੇ ਨੈਕਸਟ ਗੱਡੀ ਆਪਣੇ ਕੋਲ ਆ ਗਈ ਜੀ ਹੋਂਡਾ ਅਮੇਜ ਹੋਂਡਾ ਅਮੇਜ ਹੈ 2013 ਮਾਡਲ ਹੈ ਟੋਪ ਮਾਡਲ ਵਿਦ ਏਅਰ ਬੈਗਸ ਫਸਟ ਓਨਰ ਹੈ ਵਧੀਆ ਕਾਰ ਹੈ ਬਹੁਤ ਜ਼ਿਆਦਾ ਲੋਆਏ ਸਟੈਰ ਸਭ ਕੁਝ ਆਉਂਦਾ ਇਹਦੇ 'ਚ ਓਕੇ ਜੀ ਹਾਂਜੀ ਕਿਲੋਮੀਟਰ ਕਿੰਨੀ ਚੱਲੀ ਗੱਡੀ ਆਪਣੀ ਇਹ 90,000 ਚੱਲੀ ਹੋਈ ਹੈ ਜੀ 90,000 ਚੱਲੀ ਹੋਈ ਫਸਟ ਓਨਰ ਹੈ 2013 ਮਾਡਲ 2013 ਮਾਡਲ ਸੋ ਓਵਰਆਲ ਕੰਡੀਸ਼ਨ ਇੱਕਦਮ ਜੈਨੂਅਲ ਬਿਲਕੁਲ ਬਿਲਕੁਲ ਸੋ ਡੀਲ ਦੱਸੋ ਤੁਸੀਂ ਇਹ ਬਿਲਕੁਲ ਲਾਸਟ ਅੱਜ ਆਪਾਂ ਨੂੰ ਦੇ ਦਾਂਗੇ 300,000 ਰੁਪਏ ਦੀ ਕਾਰ 300,000 ਰੁਪਏ ਦੇ ਵਿੱਚ ਚੱਕੋ ਜੀ ਟੋਪ ਮਾਡਲ 300,000 ਰੁਪਏ ਜੇ ਲੱਭੇ ਤੋਂ ਨਹੀਂ ਮਿਲਣੀ ਨਹੀਂ ਲੱਭਣੀ ਲੱਭਣੀ ਨਹੀਂ ਬਾਕੀ ਇਹ ਨਾ ਸੋਚਿਓ ਵੀ 300,000 ਬੋਲਤਾ ਬਾਈ ਨੇ ਮੌਕੇ 'ਤੇ ਕੁਛ ਡਿਸਕਾਊਂਟ ਦੇਣਾ ਸੋ ਰੋਟੀ ਖਵਾ ਕੇ ਤੋਰਾਂਗੇ ਠੰਡਾ ਠੁੰਡਾ ਪਿਲਾਵਾਂਗੇ ਪਾਰਟੀ ਕਰਾਂਗੇ ਕੇਕ ਵੀ ਕੱਟਾਂਗੇ ਠੀਕ ਹੈ ਸੋ ਇਸ ਤੋਂ ਬਾਅਦ ਆ ਕੇ ਆਪਣੇ ਕੋਲ ਸਵਿਫਟ ਡਿਜ਼ਾਇਰ ਆ ਇਹ 12 ਮਾਡਲ ਡਿਜ਼ਾਇਰ ਹੈ VDA ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਹੈ ਡਰਾਈਵ ਦੀ ਬਹੁਤ ਵਧੀਆ ਟਾਇਰ ਨਵਾਂ ਹੈ ਗੱਡੀ ਦੇ ਸਭ ਕੁਝ ਓਕੇ ਹੈ ਗੱਡੀ ਦਾ ਕੰਡੀਸ਼ਨ ਵਗੈਰਾ ਸਭ ਕੁਝ ਜੀ ਇਹ ਗੱਡੀ ਤੁਹਾਨੂੰ ਲਾਸਟ ਦੇਵਾਂਗਾ ਗੱਡੀ 340,000 ਰੁਪਏ ਦੀ ਉਸ ਤੋਂ ਘੱਟ ਨਾ ਕਰਿਓ 340,000 ਰੁਪਏ ਦੀ 340,000 ਕਿਲੋਮੀਟਰ ਦੱਸ ਦੀ ਕਿੰਨੀ ਚੱਲੀ ਹੋਈ ਹੈ ਇਹ ਚੱਲੀ ਹੋਈ 70,000 70,000 ਚੱਲੀ ਹੋਈ ਫਸਟ ਓਨਰ ਗੱਡੀ 340,000 2012 ਮਾਡਲ ਓਕੇ ਜੀ ਆ ਜਾਓ ਜੀ ਨੈਕਸਟ ਆਹ ਗੱਡੀ ਦਾ ਕਹਿੰਦੇ ਵੀ ਰੰਗ ਇਹ ਦੂਰੋਂ ਬਲੈਕ ਲੱਗਦੀ ਹੈ ਅਤੇ ਨੇੜੇ ਜਾਂਦੇ ਤਾਂ ਪਰਪਲ ਲੱਗਦੀ ਹੈ ਨੇੜੇ ਜਾਂਦੇ ਪਰਪਲ ਲੱਗਦੀ ਹੈ ਇਹਨੂੰ ਦੇਖ ਕੇ ਕਈ ਵਾਰ ਉਹ ਜਿਹੜੇ ਅੰਗੂਰ ਜਿਹੇ ਵੀ ਆਉਂਦੇ ਨੇ ਕਲਰ ਦੇ ਉਹ ਵੀ ਯਾਦ ਆ ਜਾਂਦੇ ਨੇ ਮਤਲਬ ਥੋੜ੍ਹਾ ਡਿਫਰੈਂਟ ਜਿਹਾ ਕਲਰ ਹੈ ਇਹ ਗੱਡੀਆਂ ਬਣਦੀਆਂ ਹੁੰਦੀਆਂ ਨੇ ਕਹਿੰਦੇ ਵੀ ਸਪੈਸ਼ਲ ਆਰਡਰ ਦਾ ਬਿਲਕੁਲ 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 ਜਦੋਂ ਆਪਾਂ ਨਵੀਂ ਲੇਨ ਜਾਂਦੇ ਹਾਂ ਅਤੇ ਤਾਂ ਵੀ ਇਹ ਮਹਿੰਗਾ ਹੁੰਦਾ ਰੰਗ ਹਾਂ ਮਤਲਬ ਅਲੱਗ ਹੀ ਪਹਿਚਾਣ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਹਾਂਜੀ ਦੱਸ ਦਈ ਮਾਡਲ ਕਿਲੋਮੀਟਰ 2015 ਮਾਡਲ ਪੈਟਰੋਲ ਹੈ ਲੋਇ ਟਾਇਰ ਬਹੁਤ ਸੋਹਣੇ ਲੱਗੇ ਹੋਏ ਆ ਗੱਡੀ ਨੂੰ ਫਸਟ ਓਨਰ ਹੈ VXI ਪੈਟਰੋਲ ਦੀ ਗੱਡੀ ਫਸਟ ਓਨਰ 2015 ਮਾਡਲ 15 ਮਾਡਲ VXI VXI ਕਿਲੋਮੀਟਰ ਕਿੰਨੀ ਚੱਲੀ ਹੋਈ ਆਪਣੀ ਹੈ ਇਹ 50,000 ਚੱਲੀ ਹੋਈ ਹੈ 50,000 ਚੱਲੀ ਹੋਈ ਹੈ ਗੱਡੀ ਠੀਕ ਹੈ ਸੋ ਦੱਸ ਦਈ ਡੀਲ ਇਹ ਬਿਲਕੁਲ ਤੁਹਾਨੂੰ ਅੱਜ ਲਾਸਟ ਦੇਵਾਂਗਾ ਗੱਡੀ 4,20,000 ਰੁਪਏ ਦੀ 4,20,000 ਰੁਪਏ 'ਚ 2015 ਮਾਡਲ 15 ਮਾਡਲ ਥੋੜ੍ਹਾ ਹੋਰ ਘਟਾਉਂਗੇ ਬਿਲਕੁਲ ਲਾਸਟ ਕਿਹਾ ਮੈਂ ਤੁਹਾਨੂੰ ਕੋਈ ਮੈਂ 4.25 ਕਹਿਣਾ ਸੀ ਪਰ ਮੈਂ 4.20 ਕਿਹਾ ਭਰਾ ਨੂੰ ਮੈਂ ਕਿਹਾ 4.20 ਕਹਾਂਗੇ ਉਹਨਾਂ ਨੇ ਚਲੋ ਕੋਈ ਗੱਲ ਨਹੀਂ ਥੋੜ੍ਹਾ ਬਹੁਤ ਅਸੀਂ ਵੀ ਐਡਜਸਟ ਕਰਾਂਗੇ ਆ ਗਈ ਆਪਣੇ ਕੋਲ ਅਲਟੋ ਗੱਡੀ ਹੈ ਚੰਡੀਗੜ੍ਹ ਨੰਬਰ ਆ ਇਹ ਤਾਂ ਸਦਾਵਾਰ ਗੱਡੀ ਹੈ ਇਹਦੇ ਬਾਰੇ ਤਾਂ ਮੈਂ ਵੀ ਨਹੀਂ ਕੁਛ ਕਹਿੰਦਾ ਯਾਰ ਜਿਹਦੇ ਘਰੇ ਗੱਡੀ ਹੈ ਨਾ ਉਹਨਾਂ ਨੇ ਅੱਜ ਤੱਕ ਹੀ ਵੇਚੀ ਠੀਕ ਹੈ ਕੋਈ ਬਾਹਰ ਬੂਹਰ ਚਲਾ ਜਾਂਦਾ ਉਦੋਂ ਵੇਚਦਾ ਗੱਡੀ ਨੇ ਅਦਰਵਾਈਜ਼ ਕੁਛ ਨਹੀਂ ਕਰਦਾ ਸਹੀ ਗੱਲ ਹੈ ਸੋ ਦੱਸ 2014 ਮਾਡਲ VXI ਇਹ ਵੀ ਪਹਿਲੇ 9 ਤੇ ਫਸਟ ਓਨਰ ਹੈ ਠੀਕ ਹੈ ਜੀ ਬਿਲਕੁਲ ਵਧੀਆ ਡਰਾਈਵ ਦੀ ਗੱਡੀ ਹੈ 70,000 ਚੱਲੀ ਹੋਈ ਹੈ ਨਵੀਂ ਨਕੋਰ ਕਾਰ ਹੈ ਬਿਲਕੁਲ 70,000 ਚੱਲੀ ਹੋਈ 2014 ਮਾਡਲ ਹੈ ਠੀਕ ਹੈ ਜੀ ਅਤੇ ਚੱਲੀ ਵੀ 70,000 ਹੈ ਬਹੁਤ ਸੋਹਣੀ ਗੱਡੀ ਹੈ ਤੂੰ ਡੀਲ ਦੱਸ ਦੋ ਕੀ ਹੋਣ ਵਾਲੀ ਇਹ 'ਚ ਇਹ ਦੇ ਦਾਂਗਾ ਤੁਹਾਨੂੰ ਅੱਜ 2,45,000 ਰੁਪਏ ਦੀ 2,45,000 ਰੁਪਏ ਦੀ ਤੁਹਾਨੂੰ ਇਹ ਗੱਡੀ ਮਿਲ ਜੂਗੀ ਬਹੁਤ ਹੀ ਪਿਆਰੀ ਬਹੁਤ ਮਤਲਬ ਠੀਕ ਹੈ ਯਾਰ ਹੈ ਨਾ ਜਿੰਨਾ ਦਾ ਮਤਲਬ ਬਜਟ ਘੱਟ ਹੁੰਦਾ ਉਹਨਾਂ ਲਈ ਸਭ ਤੋਂ ਵਧੀਆ ਪਰਫੈਕਟ ਕਾਰ ਹੈ ਇਹਦਾ ਇੰਜਨ ਤਾਂ ਤੁਹਾਨੂੰ ਪਤਾ ਕਿਤੇ ਜਾਂਦਾ ਹੀ ਨਹੀਂ ਸਾਰੀ ਉਮਰ ਨਹੀਂ ਜਾਂਦਾ ਇਹਦਾ ਮੈਂ ਵੀ ਕਹਿੰਦਾ ਜੇ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਸਰਵਿਸ ਸੁਰਵਿਸ ਵਗੈਰਾ ਬੰਦਾ ਕਰਵਾ ਰਿਹਾ ਬਿਲਕੁਲ ਬਿਲਕੁਲ ਸੋ ਚੱਲਦੇ ਜੀ ਨੈਕਸਟ ਗੱਡੀ ਆਹ ਗੱਡੀ ਨਵੀਂ ਆਈ ਹੈਗੀ ਇਹ ਹੁੰਡਾਈ ਸੈਂਟਰੋ ਹੈ ਜੀ ਸੈਂਟਰੋ ਗੱਡੀ ਮੈਂ ਇੱਦਾਂ ਦੀ ਪਹਿਲੀ ਵਾਰ ਦੇਖ ਰਿਹਾ ਮੈਂ ਸੱਚੀ ਦੱਸਾਂ ਮੈਂ ਮੂਹਰੋਂ ਲੁੱਕ ਲੱਗਦੀ ਹੈ ਵਰਨਾ ਟਾਈਪ ਦੀ ਬਿਲਕੁਲ ਕਿ ਮੈਂ ਥੋੜ੍ਹਾ ਜਿਹਾ ਲੁੱਕ 'ਚ ਆ ਗਈ ਇਹ 2019 ਮਾਡਲ ਹੈ ਸੈਂਟਰੋ ਆਟੋਮੈਟਿਕ ਹੈ ਆਟੋ ਗੇਅਰ 'ਚ ਤੁਹਾਡਾ ਮੋਹਾਲੀ ਦਾ ਨੰਬਰ ਹੈ ਫਸਟ ਓਨਰ ਹੈ ਸਭ ਤੋਂ ਵਧੀਆ ਕਾਰ ਹੈ ਲਓ ਜੀ ਆਟੋਮੈਟਿਕ ਗੱਡੀ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਨੇ ਵੀ ਆਟੋਮੈਟਿਕ ਗੱਡੀ ਦਿਖਾਓ ਲਿਆਂਦੀ ਜੀ ਔਰ ਬਜਟ 'ਚ ਵੀ ਹੁਣ ਬਿਲਕੁਲ ਬਜਟ 'ਚ ਲਿਆਵਾਂਗੇ ਇਹਨੂੰ ਸੋ ਦੱਸੋ ਜੀ ਡਿਟੇਲ ਇਹਦੀ ਇਹ ਦੇ ਦਾਂਗਾ ਤੁਹਾਨੂੰ 4,80,000 ਰੁਪਏ ਦੀ ਫਸਟ ਓਨਰ ਕਾਰ ਹੈ ਸਪੋਰਟਸ ਟੋਪ ਮਾਡਲ 4,80,000 ਰੁਪਏ ਮਾਡਲ ਕਿੰਨਾ ਦੱਸਿਆ ਜੀ ਇਹ 19 ਮਾਡਲ ਹੈ 19 ਮਾਡਲ ਜਿਹੜੀ ਨਵੀਂ ਦੀ ਕੀਮਤ ਹੈ 7,50,000 ਰੁਪਏ 7,50,000 ਰੁਪਏ ਨਵੀਂ ਦੀ ਕੀਮਤ ਹੈਗੀ ਅਤੇ ਕਿਲੋਮੀਟਰ ਕਿੰਨੀ ਚੱਲੀ ਹੋਈ ਹੈ ਇਹ 50,000 ਚੱਲੀ ਹੋਈ ਜੀ 50,000 ਦੇ ਨਾਲ ਮਤਲਬ ਆਪਣੇ ਕੋਲ ਮੈਕਸੀਮਮ ਗੱਡੀਆਂ 50,000-60,000 ਚੱਲੀ ਹੋਈ ਨੇ ਇਦੋਂ ਵੱਧ ਕੁਛ ਚੱਲੀ ਹਾਂ ਵੱਧ ਕੁਛ ਚੱਲੀ ਕੋਈ ਗੱਡੀ ਸੋ ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਹੋਂਡਾ ਸਿਟੀ ਸਨਰੂਫ ਵਾਲੀ ਗੱਡੀ ਸੰਦਰੂਪ 'ਚ ਖੜ ਕੇ ਕਹਿੰਦੇ ਫੋਟੋਆਂ ਬੁੱਕ ਜਾਂਦੇ ਨੇ ਮੁੰਡੇ ਹੈ ਸਹੀ ਗੱਲ ਹੈ ਜੀ ਫਸਟ ਪਹਿਲੇ ਫਸਟ ਓਨਰ ਹੈ 2014 ਮਾਡਲ ਹੋਂਡਾ ਸਿਟੀ ਹੈ ਟੋਪ ਹੈ ਇਹ ਵੀ VX ਮਾਡਲ ਹੈ ਬਿਲਕੁਲ ਵਧੀਆ ਓਕੇ ਜੀ ਹਾਂ ਸਾਰੀ ਓਰੀਜਨਲ ਹੈ ਕੋਈ ਦਿੱਕਤ ਨਹੀਂ ਕੋਈ ਪਰੇਸ਼ਾਨੀ ਨਹੀਂ ਵਧੀਆ ਕਾਰ ਜਿਵੇਂ ਮਰਜ਼ੀ ਚਲਾਓ ਆਪਣੀ ਗਰੰਟੀ ਵਰੰਟੀ ਫੁੱਲ ਹੈ ਫਸਟ ਓਨਰ ਸਾਰੀ ਓਰੀਜਨਲ ਰੰਗ ਪੇਂਟ ਦੀ ਗਰੰਟੀ ਸੀਸੀਆਂ ਦੀ ਗਰੰਟੀ ਐਕਸੀਡੈਂਟ ਦੀ ਗਰੰਟੀ ਦੱਸ ਦੋ ਕਿਲੋਮੀਟਰ ਕਿੰਨੀ ਚੱਲੀ ਗੱਡੀ ਆਪਣੀ ਇਹ ਚੱਲੀ ਹੋਈ ਜੀ 1,00,000 ਦੇ ਕਰੀਬ ਚੱਲੀ ਗੱਡੀ 1,00,000 ਦੇ ਅਰਾਊਂਡ ਚੱਲੀ ਹੋਈ ਹੈ ਗੱਡੀ ਹੈ ਨਾ ਸੋ ਡੀਲ ਦੱਸ ਦੋ ਜੀ ਇਹ ਬਿਲਕੁਲ ਅੱਜ ਆਪਾਂ ਲਾਸਟ ਦੇ ਦਾਂਗੇ 5,50,000 ਰੁਪਏ ਦੀ 5,50,000 ਰੁਪਇਆ ਹੋਂਡਾ ਸਿਟੀ ਸੰਦਰੂਫ ਵਾਲਾ ਮਾਡਲ ਆ ਠੀਕ ਹੈ ਸੋ ਬਹੁਤ ਹੀ ਪਿਆਰੀ ਬਹੁਤ ਸੋਹਣੀ ਗੱਡੀ ਸਦਾਵਾਰ ਜੀ ਗੱਡੀ ਹੈ ਇਹ ਇਸ ਤੋਂ ਬਾਅਦ ਬਲੈਕ ਕਲਰ ਦੀ ਆ ਗਈ ਵਰਨਾ ਹਾਂਜੀ ਹੁੰਡਾਈ ਵਰਨਾ ਗੱਡੀ ਬਲੈਕ ਕਲਰ ਬਹੁਤ ਰੇਅਰ ਮਿਲਦਾ ਬਹੁਤ ਰੇਅਰ ਮਿਲਦਾ ਮਾਰਕੀਟ 'ਚ ਇਹ 2018 ਮਾਡਲ ਪੈਟਰੋਲ ਹੈਗੀ ਹੈ ਪੈਟਰੋਲ ਦੀ ਗੱਡੀ ਹੈ 2018 ਮਾਡਲ SX ਮਾਡਲ ਹੈ ਡਿਊਲ ਏਅਰਬੈਗ ਹੈ ਫਸਟ ਓਨਰ ਹੈ ਬਹੁਤ ਵਧੀਆ ਗੱਡੀ ਕੰਡੀਸ਼ਨ ਦੀ
SX ਮਾਡਲ ਮਤਲਬ ਆਪਣੇ ਕੋਲ ਜਿੰਨੀਆਂ ਵੀ ਗੱਡੀਆਂ ਨੇ ਕੱਲੂ ਅਗਲਾ ਨਹੀਂ ਕਹੂਗਾ ਬਈ ਮੈਂ ਆਹ ਖਰਚਾ ਹੋ ਗਿਆ ਇਹ ਖਰਚਾ ਖਰਚੇ ਵਾਲਾ ਕੰਮ ਨਹੀਂ ਹੁੰਦਾ ਆਪਣਾ ਆਓ ਗੱਡੀ ਲੈ ਕੇ ਜਾਓ ਹੋਰ ਕੁਛ ਕੋਈ ਖਰਚਾ ਨਹੀਂ ਆਪਣਾ ਅਤੇ ਕਿਲੋਮੀਟਰ ਕਿੰਨੀ ਚੱਲੀ ਗੱਡੀ ਆਪਣੀ ਇਹ ਚੱਲੀ ਹੋਈ ਹੈ 80,000 80 ਕੁ ਹਜ਼ਾਰ ਹਾਂ ਏਜੰਸੀ ਰਿਕਾਰਡ ਦੇ ਨਾਲ ਹੈ ਕੋਈ ਅੱਗੇ ਪਿੱਛੇ ਮੀਟਰ ਟੈਂਪੇਡ ਵਾਲਾ ਕੋਈ ਕੰਮ ਨਹੀਂ ਆਪਣਾ ਮਤਲਬ ਸਾਰਾ ਕੁਛ ਆਪਣੇ ਕੋਲ ਜੈਨੂਅਲ ਮਿਲੂ ਜੈਨੂਅਲ ਕੰਮ ਕਰਦੇ ਹਾਂ ਆਪਾਂ ਸੋ ਡੀਲ ਦੱਸ ਦੇ ਕਿੰਨੀ ਇਹ ਤੁਹਾਨੂੰ ਬਿਲਕੁਲ ਲਾਸਟ ਦੇ ਦਾਂ ਗੱਡੀ 8 ਲੱਖ ਰੁਪਏ ਦੀ 8 ਲੱਖ ਰੁਪਏ ਦੇ ਵਿੱਚ ਬਿਲਕੁਲ ਲਾਸਟ ਗੱਡੀ ਬਲੈਕ ਕਲਰ ਮਿਲਦਾ ਨਹੀਂ ਪਹਿਲਾਂ ਦੱਸ ਦਿੰਦਾ ਹੈ ਨਾ ਸੋ ਇਸ ਤੋਂ